ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਤਿੰਨ ਸੂਬਿਆਂ ਤੋਂ ਆਈ ਇਮੀਗ੍ਰੇਸ਼ਨ ਦੀ ਖਬਰ ਜਾਣੋ ਕਿੰਨੇ ਸੱਦੇ ਹੋਏ ਜਾਰੀ। ਇਮੀਗ੍ਰੇਸ਼ਨ ਬਾਰੇ ਆਈ ਵੱਡੀ ਅਪਡੇਟ, ਪ੍ਰੋਗਰਾਮ ਵਿੱਚ ਕੀਤਾ ਗਿਆ ਵਾਅਦਾ। ਲਾਪਤਾ ਪਣਡੁੱਬੀ ਦਾ ਟਾਈਟੈਨਿਕ ਨੇੜੇ ਮਿਲਿਆ ਮਲਬਾ, 5 ਸਵਾਰੀਆਂ ਦੀ ਹੋਈ ਮੌਤ। ਭਾਰਤੀ ਰੰਗ ਵਿੱਚ ਰੰਗਿਆ ਅਮਰੀਕਾ, ਮੋਦੀ ਦਾ ਸ਼ਾਨਦਾਰ ਸਵਾਗਤ। ਤਿੰਨ ਸੂਬਿਆਂ ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਖੁਸ਼ਖਬਰੀ ਸਾਹਮਣੇ ਆਈ ਹੈ। 29 ਸੂਬਿਆਂ ਵੱਲੋਂ ਕਈ ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ ਗਏ। ਪ੍ਰੋਵਿੰਸਸ ਵੱਲੋਂ PNP DRAW ਬਾਰੇ ਦੱਸਿਆ ਗਿਆ। ਤਿੰਨ ਸੂਬਿਆਂ ਤੋਂ ਇਮੀਗ੍ਰੇਸ਼ਨ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇਹਨਾਂ ਤਿੰਨ ਸੂਬਿਆਂ ਵੱਲੋਂ ਡਰਾਅ ਕੱਢੇ ਗਏ PNP DRAWs ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਹ ਨਤੀਜੇ ਜੂਨ 17 ਤੋਂ 22 ਜੂਨ ਦੇ ਵਿਚਕਾਰ ਸਾਂਝੇ ਕੀਤੇ ਗਏ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਓਨਟਾਰੀਓ ਪ੍ਰੋਵਿੰਸ ਦੀ। ਇਸ ਸੂਬੇ ਵੱਲੋਂ 20 ਜੂਨ ਨੂੰ ਡਰਾਅ ਕੱਢਿਆ ਗਿਆ, ਜਿੱਥੇ 1000 ਦੇ ਕਰੀਬ ਉਮੀਦਵਾਰਾਂ ਦੀ ਕਿਸਮਤ ਜਾਗੀ ਹੈ। ਇਸ ਤੋਂ ਬਾਅਦ ਜਿਹੜਾ ਦੂਸਰਾ ਡਰਾਅ ਕੱਢਿਆ ਗਿਆ, ਉਸ ਵਿੱਚ 318 ਫੋਰਨ ਵਰਕਰਸ ਨੂੰ ਇਨਵੀਟੇਸ਼ਨ ਮਿਲੇ ਹਨ ਤੇ ਜਨਰਲ ਡਰਾਅ ਦੇ ਰਾਹੀਂ 256 ਉਮੀਦਵਾਰਾਂ ਦੀ ਕਿਸਮਤ ਜਾਗੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੀ। 20 ਜੂਨ ਨੂੰ ਸੂਬੇ ਵੱਲੋਂ ਡਰਾਅ ਕੱਢਿਆ ਗਿਆ, ਜਿੱਥੇ ਸਕਿਲਡ ਵਰਕਰ ਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਅਧੀਨ ਸੱਦੇ ਜਾਰੀ ਕੀਤੇ ਗਏ। ਕੁੱਲ 146 ਇਨਵੀਟੇਸ਼ਨ ਦਿੱਤੇ ਗਏ। ਟੱਕ ਆਕੂਪੇਸ਼ਨ ਦੇ ਵਿੱਚ 107 ਇਨਵੀਟੇਸ਼ਨ ਜਾਰੀ ਕੀਤੇ ਗਏ। ਇਸ ਤੋਂ ਇਲਾਵਾ 18 अर्ਲੀ ਚਾਈਲਡਹੁੱਡ ਐਜੂਕੇਟਰਸ ਅਤੇ ਅਸਿਸਟੈਂਟਸ ਨੂੰ 19 ਹੈਲਥਕੇਅਰ ਆਕੂਪੇਸ਼ਨਸ ਦੇ ਨਾਲ ਜੁੜੇ ਹੋਏ ਉਮੀਦਵਾਰਾਂ ਨੂੰ ਇਨਵੀਟੇਸ਼ਨ ਮਿਲੇ ਨੇ। ਨਿਊ ਬਰਨਸਵਿਕ ਪ੍ਰੋਵਿੰਸ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ 21 NB ਇੰਪਲੋਇਮੈਂਟ ਕਨੈਕਸ਼ਨ, 10 NB ਸਟੂਡੈਂਟ ਕਨੈਕਸ਼ਨ, 62 ਆਕੂਪੇਸ਼ਨ ਇਨ ਡਿਮਾਂਡ ਕਨੈਕਸ਼ਨ ਦੇ ਜ਼ਰੀਏ ਇਨਵੀਟੇਸ਼ਨ ਮਿਲੇ ਹਨ। ਇਸ ਤੋਂ ਇਲਾਵਾ ਪ੍ਰੋਵਿੰਸ਼ੀਅਲ ਐਕਸਪ੍ਰੈਸ ਐਂਟਰੀ ਕੈਂਡੀਡੇਟਸ ਨੂੰ 509 ਸੱਦੇ ਦਿੱਤੇ ਗਏ ਨੇ। ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆਈ, ਜਿੱਥੇ ਦੱਸਿਆ ਗਿਆ ਕਿ ਹੁਣ ਇੱਕ ਪ੍ਰੋਗਰਾਮ ਜੋ ਕਿ ਲਿਆਂਦਾ ਗਿਆ ਸੀ, ਉਸ ਵਿੱਚ ਅੱਗੇ ਵਾਧਾ ਕੀਤਾ ਜਾ ਰਿਹਾ ਹੈ। ਇਸ ਵਾਸਤੇ ਹੁਣ ਘੱਟ ਅੰਕ ਲੈਣ ਦੀ ਜ਼ਰੂਰਤ ਹੋਵੇਗੀ। ਕਿਹਨਾਂ ਨੂੰ ਫਾਇਦਾ ਹੋਣ ਵਾਲਾ ਹੈ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਕੈਨੇਡਾ ਵੱਲੋਂ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਵਿੱਚ ਵਿਸਥਾਰ ਕੀਤਾ ਗਿਆ ਹੈ। ਜੀ ਹਾਂ, ਫ੍ਰੈਂਚ ਭਾਸ਼ਾ ਤੋਂ ਜਾਣੂ ਬਿਨੇਕਾਰਾਂ ਸੰਬੰਧੀ ਕੈਨੇਡਾ ਵੱਲੋਂ ਚਲਾਏ ਜਾ ਰਹੇ ਆਪਣੇ ਪ੍ਰੋਗਰਾਮ ਦਾ ਵਿਸਥਾਰ ਕੀਤਾ ਗਿਆ। ਕੈਨੇਡਾ ਦੀ ਇਮੀਗ੍ਰੇਸ਼ਨ ਮਿਨਿਸਟਰ ਸ਼ੌਨ ਫਰੇਜ਼ਰ ਵੱਲੋਂ ਇਸ ਪ੍ਰੋਗਰਾਮ ਵਿੱਚ 2 ਸਾਲ ਦੇ ਵਾਅਦੇ ਦਾ ਐਲਾਨ ਕੀਤਾ ਗਿਆ। ਇਹ ਪ੍ਰੋਗਰਾਮ ਵਿੱਚ ਜਿੱਥੇ ਪਹਿਲਾਂ ਫ੍ਰੈਂਚ ਭਾਸ਼ਾ ਵਿੱਚ ਬਹੁਤੀ ਮੁਹਾਰਤ ਵਾਲੇ ਬਿਨੇਕਾਰ ਕੈਨੇਡਾ ਆ ਸਕਦੇ ਸਨ, ਹੁਣ ਸ਼ਰਤਾਂ ਨੂੰ ਥੋੜਾ ਸੌਖਾ ਕਰਦਿਆਂ ਫ੍ਰੈਂਚ ਭਾਸ਼ਾ ਵਿੱਚ ਘੱਟ ਮੁਹਾਰਤ ਵਾਲੇ ਬਿਨੇਕਾਰਾਂ ਵਾਸਤੇ ਵੀ ਰਾਹ ਖੋਲ੍ਹੇ ਜਾ ਰਹੇ ਹਨ। ਦੱਸ ਦਈਏ ਕਿ ਸਾਲ 2016 ਦੌਰਾਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕਿਊਬਿਕ ਤੋਂ ਬਾਹਰ ਕਾਮਿਆਂ ਦੀ ਘਾਟ ਨੂੰ ਖਤਮ ਕਰਨ ਅਤੇ ਨੌਕਰੀ ਦਾਤਾਵਾਂ ਨੂੰ ਫ੍ਰੈਂਚ ਭਾਸ਼ਾ ਗਿਆਨ ਹਾਸਲ ਕਾਮੇ ਉਪਲਬਧ ਕਰਵਾਉਣ ਦੀ ਇਰਾਦੇ ਨਾਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਪ੍ਰੋਗਰਾਮ ਵਿੱਚ ਬਿਨੇਕਾਰਾਂ ਕੋਲ ਫ੍ਰੈਂਚ ਭਾਸ਼ਾ ਵਿੱਚ CLB ਲੈਵਲ 7 ਹੋਣਾ ਲਾਜ਼ਮੀ ਸੀ ਤੇ ਉਹ ਕਿਊਬਿਕ ਤੋਂ ਬਾਹਰ ਕਿਸੇ ਨੌਕਰੀ ਦਾਤੇ ਨਾਲ ਟੀਅਰ 1, 2 ਜਾਂ 3 ਦੇ ਵਿੱਚ ਕੰਮ ਕਰ ਸਕਦੇ ਸਨ। ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਕੀਤੇ ਗਏ ਐਲਾਨ ਮੁਤਾਬਕ 15 ਜੂਨ ਤੋਂ ਬਾਅਦ ਇਸ ਪ੍ਰੋਗਰਾਮ ਅਧੀਨ ਅਰਜ਼ੀ ਦੇਣ ਵਾਸਤੇ ਬਿਨੇਕਾਰਾਂ ਨੂੰ ਹੁਣ CLB ਲੈਵਲ 5 ਲੈਣਾ ਪਵੇਗਾ ਤੇ ਬਿਨੇਕਾਰ ਕਿਸੇ ਵੀ ਟੀਅਰ ਲੈਵਲ ਦੇ ਵਿੱਚ ਕੰਮ ਕਰ ਸਕਣਗੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਨੌਕਰੀ ਦਾਤਾਵਾਂ ਨੂੰ ਟੀਅਰ 4 ਤੇ 5 ਲੈਵਲ ਦੀ ਨੌਕਰੀ ਵਿੱਚ ਕੋਈ ਕਾਮੇ ਨੂੰ ਰੱਖਣ ਵਾਸਤੇ ਹੁਣ LMIA ਅਪਲਾਈ ਕਰਨ ਦੀ ਲੋੜ ਨਹੀਂ ਪਵੇਗੀ ਤੇ ਨੌਕਰੀ ਦਾਤੇ ਬਗੈਰ LMIA ਦੇ ਯੋਗ ਕਾਮਿਆਂ ਨੂੰ ਰੱਖ ਸਕਣਗੇ। ਦੱਸ ਦਈਏ ਕਿ ਕੈਨੇਡਾ ਵਿੱਚ ਵੱਖ-ਵੱਖ ਨੌਕਰੀਆਂ ਨੂੰ ਕਿੱਤੇ ਅਤੇ ਯੋਗਤਾਵਾਂ ਦੇ ਹਿਸਾਬ ਨਾਲ ਵੱਖ-ਵੱਖ ਲੈਵਲਸ ਵਿੱਚ ਵੰਡਿਆ ਗਿਆ ਹੈ। ਮੌਜੂਦਾ ਟੀਅਰ ਸਿਸਟਮ ਵਿੱਚ ਨੌਕਰੀਆਂ 0 ਤੋਂ 5 ਲੈਵਲ ਤੱਕ ਹੁੰਦੀਆਂ ਨੇ। ਟੀਅਰ ਸਿਸਟਮ ਬਾਰੇ ਵਧੇਰੇ ਜਾਣਕਾਰੀ ਵੈਬਸਾਈਟ ਦੇ ਉੱਪਰ ਸਾਂਝੀ ਕੀਤੀ ਗਈ ਹੈ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਕ ਸਾਲ 2019 ਤੋਂ ਸਾਲ 2021 ਦਰਮਿਆਨ ਇਹ ਪ੍ਰੋਗਰਾਮ ਅਧੀਨ ਕਰੀਬ 5700 ਫ੍ਰੈਂਚ ਭਾਸ਼ਾ ਦਾ ਗਿਆਨ ਹਾਸਲ ਕਰਨ ਵਾਲੇ ਬਿਨੇਕਾਰ ਕੈਨੇਡਾ ਦਾ ਵਰਕ ਪਰਮਿਟ ਹਾਸਲ ਕਰ ਚੁੱਕੇ ਹਨ। ਲਾਪਤਾ ਪਣਡੁੱਬੀ ਦਾ ਮਲਬਾ ਮਿਲਿਆ, ਜਿਸ ਬਾਰੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਤੇ ਨਾਲ ਹੀ ਦੱਸਿਆ ਗਿਆ ਕਿ ਇਸ ਪਣਡੁੱਬੀ ਦੇ ਵਿੱਚ ਜਿਹੜੇ 5 ਜਾਣੇ ਸਵਾਰ ਸਨ, ਉਹਨਾਂ ਦੀ ਜਾਨ ਚਲੀ ਗਈ। ਲਾਪਤਾ ਪਣਡੁੱਬੀ ਦੇ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਪਣਡੁੱਬੀ ਦਾ ਟਾਈਟੈਨਿਕ ਨੇੜੇ ਮਲਬਾ ਮਿਲਿਆ। 5 ਸਵਾਰੀਆਂ ਦੀ ਮੌਤ ਦੀ ਪੁਸ਼ਟੀ ਵੀ ਕੀਤੀ ਗਈ ਹੈ। ਜੀ ਹਾਂ, ਇਸ ਬਾਰੇ US ਕੋਸਟ ਗਾਰਡ ਦਾ ਕਹਿਣਾ ਹੈ ਕਿ ਉਹਨਾਂ ਨੂੰ ਲਾਪਤਾ ਹੋਈ ਪਣਡੁੱਬੀ ਟਾਈਟਨ ਦਾ ਟਾਈਟੈਨਿਕ ਨੇੜੇ ਮਲਬਾ ਮਿਲਿਆ। ਕੋਸਟ ਗਾਰਡ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਇਸ ਪਣਡੁੱਬੀ ਵਿੱਚ ਟਾਈਟੈਨਿਕ ਦਾ ਮਲਬਾ ਦੇਖਣ ਗਏ 5 ਜਾਣਿਆਂ ਦੀ ਜਾਨ ਚਲੀ ਗਈ। ਇਸ ਪਣਡੁੱਬੀ ਵਿੱਚ ਕੁੱਲ 5 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਸਟਾਕਟਨ ਰਸ਼ ਸਨ, ਜੋ ਕਿ ਟਾਈਟਨ ਦਾ ਸੰਚਾਲਨ ਕਰਨ ਵਾਲੀ ਕੰਪਨੀ ਦੇ CEO ਵੀ ਸਨ।
ਇਸ ਤੋਂ ਇਲਾਵਾ ਇਸ ਪਣਡੁੱਬੀ ਵਿੱਚ ਪਾਕਿਸਤਾਨੀ ਮੂਲ ਦੇ ਅਰਬਪਤੀ ਕਾਰੋਬਾਰੀ ਸ਼ਹਿਜ਼ਾਦਾ ਦਾਊਦ ਅਤੇ ਉਹਨਾਂ ਦੇ ਪੁੱਤਰ ਸੁਲੇਮਾਨ ਦਾਊਦ, ਬ੍ਰਿਟਿਸ਼ ਅਰਬਪਤੀ ਕਾਰੋਬਾਰੀ ਹਾਮਿਸ਼ ਹਾਰਡਿੰਗ ਅਤੇ ਫਰਾਂਸ ਦੇ ਖੋਜੀ ਪੌਲ ਸ਼ਾਮਿਲ ਸਨ। ਕੋਸਟ ਗਾਰਡ ਦੀ ਪ੍ਰੈਸ ਵਾਰਤਾ ਵਿੱਚ ਕੁਝ ਸਮੇਂ ਪਹਿਲਾਂ ਹੀ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਗਿਆ ਕਿ ਮਾਰੇ ਗਏ ਲੋਕਾਂ ਦੀ ਮੌਤ ਤੇ ਅਫਸੋਸ ਹੈ। ਅਮਰੀਕੀ ਕੋਸਟ ਗਾਰਡ ਦੇ ਰੀਅਰ ਐਡਮਿਰਲ ਜੌਨ ਨੇ ਜਾਣਕਾਰੀ ਦਿੱਤੀ ਕਿ ਦੂਰੋਂ ਸੰਚਾਲਿਤ ਸਮੁੰਦਰੀ ਵਾਹਨ ਨੂੰ ਟਾਈਟੈਨਿਕ ਤੋਂ ਕਰੀਬ ਅੱਧਾ ਕਿਲੋਮੀਟਰ ਦੂਰ ਸਮੁੰਦਰ ਤਲ ਤੇ ਟਾਈਟਨ ਪਣਡੁੱਬੀ ਦਾ ਪਿਛਲਾ ਹਿੱਸਾ ਮਿਲਿਆ। ਮੌਗਰ ਨੇ ਦੱਸਿਆ ਕਿ ਪੀੜਤਾਂ ਦੇ ਪਰਿਵਾਰਾਂ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਕੋਸਟ ਗਾਰਡ ਅਤੇ ਸਮੁੱਚੀ ਯੂਨੀਫਾਈਡ ਕਮਾਂਡ ਦੀ ਤਰਫੋਂ ਮੈਂ ਪਰਿਵਾਰ ਨੂੰ ਆਪਣੀਆਂ ਡੂੰਘੀਆਂ ਸੰਵੇਦਨਾਵਾਂ ਦਿੰਦਾ ਹਾਂ। ਮੰਗਲਵਾਰ ਅਤੇ ਬੁੱਧਵਾਰ ਨੂੰ ਕੈਨੇਡੀਅਨ ਜਹਾਜ਼ ਨੇ ਸਮੁੰਦਰ ਹੇਠੋਂ ਕੁਝ ਆਵਾਜ਼ਾਂ ਸੁਣੀਆਂ ਸਨ, ਪਰ ਮੌਗਰ ਮੁਤਾਬਕ ਉਨ੍ਹਾਂ ਆਵਾਜ਼ਾਂ ਦਾ ਪਣਡੁੱਬੀ ਦੇ ਨਾਲ ਕੋਈ ਵੀ ਸੰਬੰਧ ਨਹੀਂ ਲੱਗਦਾ। ਅਮਰੀਕਾ ਭਾਰਤੀ ਰੰਗ ਵਿੱਚ ਰੰਗਿਆ ਹੋਇਆ ਦਿਖਾਈ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੌਰੇ ਦੇ ਉੱਪਰ ਪਹੁੰਚੇ, ਜਿੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਰਾਸ਼ਟਰਪਤੀ ਜੋ ਬਾਈਡਨ ਵੱਲੋਂ ਉਹਨਾਂ ਵਾਸਤੇ ਡਿਨਰ ਦਾ ਆਯੋਜਨ ਵੀ ਕੀਤਾ ਗਿਆ ਸੀ। ਪੀਐਮ ਮੋਦੀ ਦੇ ਸਵਾਗਤ ਵਿੱਚ ਦੂਤਘਰ ਸਮੇਤ ਭਾਰਤੀ ਰਾਸ਼ਟਰੀ ਝੰਡੇ ਦੇ ਰੰਗਾਂ ਦੇ ਵਿੱਚ ਨਾਇਗਰਾ ਫਾਲਸ ਨੂੰ ਰੰਗਿਆ ਗਿਆ। ਇਸ ਦੀਆਂ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਰਹੀਆਂ ਨੇ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਅਮਰੀਕਾ ਦੌਰੇ ਤੇ ਹਨ। ਪੀਐਮ ਮੋਦੀ ਨੇ ਵਾਈਟ ਹਾਊਸ ਵਿਖੇ ਰਾਸ਼ਟਰਪਤੀ ਜੋ ਬਾਈਡਨ ਅਤੇ ਫਰਸਟ ਲੇਡੀ ਜਿਲ ਬਾਈਡਨ ਦੁਆਰਾ ਮੇਜ਼ਬਾਨੀ ਕੀਤੇ ਇੱਕ ਸਟੇਟ ਡਿਨਰ ਵਿੱਚ ਸ਼ਿਰਕਤ ਕੀਤੀ। ਦੋਵੇਂ ਦੇਸ਼ਾਂ ਦਰਮਿਆਨ ਵਧਦੀ ਦੋਸਤੀ ਨੂੰ ਦਰਸਾਉਣ ਵਾਸਤੇ ਨਿਊਯਾਰਕ ਵਿੱਚ ਭਾਰਤੀ ਦੂਤਘਰ ਨੂੰ ਤਿਰੰਗੇ ਦੇ ਰੰਗਾਂ ਨਾਲ ਰੌਸ਼ਨ ਕੀਤਾ ਗਿਆ। ਦੂਤਘਰ ਦੀ ਇਮਾਰਤ ਦੀ ਇੱਕ ਤਸਵੀਰ ਸਾਂਝੀ ਕਰਦੇ ਹੋਏ ਭਾਰਤ ਦੇ ਕੌਂਸਲੇਟ ਜਨਰਲ ਨਿਊਯਾਰਕ ਦੇ ਅਧਿਕਾਰਤ ਟਵਿੱਟਰ ਅਕਾਊਂਟ ਨੇ ਲਿਖਿਆ ਕਿ ਨਿਊਯਾਰਕ ਵਿੱਚ ਭਾਰਤ ਦੀ ਇਮਾਰਤ ਤਿਰੰਗੇ ਦੇ ਰੰਗਾਂ ਵਿੱਚ ਚਮਕ ਰਹੀ ਹੈ। ਇਸ ਦੌਰਾਨ #ਹਿਸਟੋਰਿਕ ਸਟੇਟ ਵਿਜ਼ਿਟ 2023 ਦਾ ਵੀ ਵਰਤੋਂ ਕੀਤੀ ਗਈ। ਦੱਸ ਦੇਈਏ ਕਿ ਇੱਕ ਫਾਲੋ-ਅਪ ਪੋਸਟ ਦੇ ਵਿੱਚ ਦੂਤਘਰ ਨੇ ਨਾਇਗਰਾ ਫਾਲਸ ਦੀ ਵੀਡੀਓ ਵੀ ਸਾਂਝੀ ਕੀਤੀ, ਜੋ ਸ਼ਾਨਦਾਰ ਦਿਖਾਈ ਦੇ ਰਹੀ ਹੈ। ਵੀਡੀਓ ਦੇ ਨਾਲ ਟੈਕਸਟ ਵਿੱਚ ਲਿਖਿਆ ਗਿਆ ਕਿ ਭਾਰਤ ਅਮਰੀਕੀ ਭਾਈਵਾਲੀ ਸਾਲ 2023 ਦੀ ਇਤਿਹਾਸਕ ਰਾਜਫੇਰੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕਰਦੇ ਹੋਏ ਤੇ ਭਾਰਤ ਦੇ ਝੰਡੇ ਦੇ ਰੰਗਾਂ ਵਿੱਚ ਡੁੱਬੇ #IndiaUSA ਫਰੈਂਡਸ਼ਿਪ ਦਾ ਜਸ਼ਨ ਮਨਾਉਂਦੇ ਹੋਏ। ਵਿਰੋਧੀ ਲੀਡਰ ਵੱਲੋਂ ਮੁੱਦਾ ਚੁੱਕਿਆ ਗਿਆ, ਜਿੱਥੇ ਉਹਨਾਂ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਘੇਰਿਆ। ਹੁਣ ਕੰਜ਼ਰਵੇਟਿਵ ਪਾਰਟੀ ਲੀਡਰ ਦਾ ਕੀ ਕਹਿਣਾ ਹੈ, ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਵਿਰੋਧੀ ਧਿਰ ਦੇ ਲੀਡਰ ਵੱਲੋਂ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਘੇਰਿਆ ਗਿਆ, ਜਿੱਥੇ ਉਹਨਾਂ ਨੇ ਟਰੂਡੋ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਿਆ। ਇਸ ਮੌਕੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। It's not an unprecedented experiment. It's tried about every 30 years as soon as the last experiment is forgotten. It's the idea that the government, if a government sees something that moves, they tax it. If it keeps moving, they regulate it. If it stops moving, they subsidize it. This is, of course, a quote I take from a famous American president who took the opposite approach. But it is the approach that we're living with right now. What are the results of a government that interferes to block Canadians from building things for themselves and then tries to subsidize that very building after the fact? The result is that the cost of everything is rising. The cost of government is driving up the cost of living. The government has produced $500 billion of new money that bids up the goods we buy and the interest we pay. And now Canadians face the real threat of a mortgage meltdown when those rates rise further. We see this approach, though, played out again and again. For example, they block 2 pipelines, but then subsidize a third. It's not that they're against pipelines, Madam Speaker. It's just that they're in favor of only a pipeline that can be built with $30 billion tax dollars. Exactly. They block mines. They blocked all of the mines in Northern Ontario's Ring of Fire, and now they want to subsidize those very same mines. Exactly. They tax small businesses, and then they claim they're coming up with subsidies to bail out those very same small businesses for the cost the government made them pay. They claim their carbon tax works like this. They'll take the money away and give it back, and somehow it'll be worth more than when it left. Madam Speaker, of course, we now know that everyday Canadians are paying more, vastly more, in these taxes than they get back in return. The experiment fails. Every 30 years or so it happens, and it's only allowed to happen because there's been enough time passing for people to forget its logical outcome. Yes. But the logical way out of it is to take exactly the opposite approach. Instead of taxing and blocking our industry and then subsidizing it, we should do
Neither. We should have real, sensible, streamlined rules that allow us to protect our environment. ਲਾਪਤਾ ਹੋਈ ਪਣਡੁੱਬੀ ਦੇ ਬਾਰੇ ਅਪਡੇਟ ਸਾਹਮਣੇ ਆਈ ਹੈ, ਜਿੱਥੇ ਅਧਿਕਾਰੀ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ। ਆਫੀਸ਼ੀਅਲਸ ਵੱਲੋਂ ਇਸ ਬਾਰੇ ਅਪਡੇਟ ਦਿੱਤੀ ਗਈ। ਲਾਪਤਾ ਪਣਡੁੱਬੀ ਦੇ ਬਾਰੇ ਯੂਐਸ ਕੋਸਟ ਗਾਰਡਸ ਵੱਲੋਂ ਖਾਸ ਅਪਡੇਟ ਜਾਰੀ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਕਿ ਮੌਜੂਦਾ ਸਮੇਂ ਇਸ ਬਾਰੇ ਕੀ ਜਾਣਕਾਰੀ ਮਿਲ ਰਹੀ ਹੈ। ਦੱਸ ਦਈਏ ਕਿ ਇਸ ਵਿੱਚ ਜਿਹੜੇ 5 ਜਾਣੇ ਸਵਾਰ ਸਨ ਉਹਨਾਂ ਦੀ ਜਾਨ ਜਾ ਚੁੱਕੀ ਹੈ। ਆਫੀਸਰਸ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। An ROV, or remote operated vehicle, from the vessel Horizon Arctic discovered the tail cone of the Titan submersible approximately 1,600 feet from the bow of the Titanic on the seafloor. The ROV subsequently found additional debris. In consultation with experts from within the Unified Command, the debris is consistent with the catastrophic loss of the pressure chamber. Upon this determination, we immediately notified the families. On behalf of the United States Coast Guard and the entire Unified Command, I offer my deepest condolences to the families. I can only imagine what this has been like for them, and I hope that this discovery provides some solace during this difficult time. Additionally, we've been in close contact with the British and French consuls general to ensure that they are fully apprised and that their concerns are being addressed. The outpouring of support in this highly complex search operation has been robust and immensely appreciated. We are grateful for the rapid mobilization of experts on the undersea search and rescue, and we thank all of the agencies and personnel for their role in the response. We're also incredibly grateful for the full spectrum of international assistance that's been provided. ਅੰਡਰਿਪ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਟਰੂਡੋ ਸਰਕਾਰ ਵੱਲੋਂ ਇਸ ਬਾਰੇ ਆਪਣਾ ਪੱਖ ਰੱਖਿਆ ਗਿਆ। ਉਹਨਾਂ ਨੇ ਇਸ ਸੰਬੰਧੀ ਆਪਣੀ ਯੋਜਨਾ ਦੱਸੀ ਹੈ। UN ਡ੍ਰਿਪ ਇੰਪਲੀਮੈਂਟੇਸ਼ਨ ਬਾਰੇ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਸਰਕਾਰ ਵੱਲੋਂ ਯੋਜਨਾ ਦੱਸੀ ਗਈ ਹੈ। ਫੈਡਰਲ ਸਰਕਾਰ ਵੱਲੋਂ ਇਸ ਬਾਰੇ ਪਲਾਨ ਰਿਲੀਜ਼ ਕੀਤਾ ਗਿਆ। ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। The UN Declaration requires us to have an accountability mechanism that is Indigenous-led. That's something that has never been a part of government policy or platform before. It now is. It became that as a result of the Declaration. And so that's now, again, there's a process that we have committed ourselves to co-develop that, to develop and co-develop that institution. And it will be Indigenous-led. So that's something that is new. There are a number of new things. A number of them, I guess the best way to put it is we've committed ourselves to a process to walk a path together without necessarily dictating the outcome. That's colonialism. Colonialism is dictating outcomes. We're engaging in a path with Indigenous peoples. Finally, it should have been 150 or 200 years ago. We're engaging to walk a path with them and to develop the outcomes together. It's in Article 5 of the UN Declaration. It's Article 1 in the Action Plan. Every law that we pass has to be in conformity with the UN Declaration. I have recently tabled in the House of Commons, in the Senate, a bill that creates a universal non-derogation clause with respect to the rights that are protected under Section 35 of the Constitution. So a treaty and inherent rights that Indigenous peoples have. This will be, this article in the action plan is in addition to that. We are now going to have to make sure that the kinds of processes and substantive standards that exist in the Declaration also become one of the benchmarks for us as we develop law in this country and as we envisage
evolving processes for the passing of those laws. So this will take more time, but this is fundamental. It is more than just a simple check off. Is this law in conformity with the principles of the UN Declaration? ਬਾਈਡਨ ਦੇ ਉੱਪਰ ਸਵਾਲ ਖੜੇ ਕੀਤੇ ਗਏ ਨੇ, ਜਿੱਥੇ ਚੋਣਾਂ ਦੀ ਕੈਂਪੇਨ ਦਾ ਜ਼ਿਕਰ ਹੋਇਆ ਤੇ ਨਾਲ ਹੀ ਵਿਦਿਆਰਥੀਆਂ ਦੇ ਲੋਨ ਨੂੰ ਮੁਆਫ ਹੋਣ ਦੀ ਵੀ ਗੱਲ ਕੀਤੀ ਗਈ ਹੈ। ਇਸ ਬਾਰੇ ਕੀ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਰਾਸ਼ਟਰਪਤੀ ਬਾਈਡਨ ਦੇ ਉੱਪਰ ਸਵਾਲ ਖੜੇ ਕੀਤੇ ਗਏ, ਜਿੱਥੇ ਸਾਲ 2020 ਦੀ ਕੈਂਪੇਨ ਦਾ ਜ਼ਿਕਰ ਕੀਤਾ ਗਿਆ। ਉਹਨਾਂ ਵੱਲੋਂ ਵਿਦਿਆਰਥੀਆਂ ਦੇ ਲੋਨ ਸੰਬੰਧੀ ਜੋ ਵਾਅਦੇ ਕੀਤੇ ਗਏ ਸੀ ਉਸ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਗਏ ਨੇ। ਇਸ ਬਾਰੇ ਕੀ ਹੈ ਪੂਰੀ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। So since that announcement, the plan has been mired in pushback from the judiciary and legislative branches of the government. So it isn't even seen as legal or constitutional, is the charge. The main legal argument for its ability to forgive student loans is that the 2003 HEROES Act, a bill that provides reservists and their families relief from making student loan payments, also allows theoretically the executive branch to cancel student debt for anyone they wish to. This theory has, of course, faced severe pushback from many legal experts. The administration's argument is that because of the language of HEROES Act from 2003, the president would somehow have the authority to unilaterally transfer up to $500 billion in student loan debt from those who are contractually required to repay it to taxpayers who never borrowed the money. Not the taxpayers, but some of the students. The plan would cancel up to $20,000 in federal student loan debt for more than 40 million borrowers. Republicans and Democrats have voted for legislation that prevents the administration's bailout from taking effect. Many Republicans see the bailout as a wealth distribution scam because it in fact forces working-class Americans to subsidize the college tuition of wealthier Americans. Nearly all borrowers who to date obtain federal student loans do so under the William D. Ford Direct Loan Program authorized by Congress in 1993. The designation of this credit program as a direct loan program means that when making an FDLP loan, the federal government disburses funds to a non-federal borrower under a contract with the borrower that requires repayment. Since September of last year, multiple lawsuits have resulted in the administration's scheme being put on hold. A federal judge in Texas declared the entire plan to be unlawful. The Department of Education stopped taking applications from student loan borrowers who would have been forgiven under the plan. ਬਾਈਡਨ ਪ੍ਰਸ਼ਾਸਨ ਨੂੰ ਲਗਾਤਾਰ ਘੇਰਿਆ ਜਾ ਰਿਹਾ, ਚਾਹੇ ਉਹ ਬਾਰਡਰ ਦਾ ਮੁੱਦਾ ਹੋਵੇ ਜਾਂ ਫਿਰ ਹੋਰ ਕਈ ਮੁੱਦੇ ਉਹਨਾਂ ਦੇ ਉੱਪਰ ਲਗਾਤਾਰ ਬਾਈਡਨ ਪ੍ਰਸ਼ਾਸਨ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ। ਹੁਣ ਇਸ ਬਾਰੇ ਕੀ ਹੈ ਤਾਜ਼ਾ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਬਾਈਡਨ ਦੇ ਉੱਪਰ ਪੱਤਰਕਾਰਾਂ ਨੇ ਸਵਾਲ ਪੁੱਛਿਆ ਤੇ ਜੌਨ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ। ਉਹਨਾਂ ਵੱਲੋਂ ਕੁਝ ਖਾਸ ਮੁੱਦੇ ਨੂੰ ਲੈ ਕੇ ਆਪਣਾ ਪੱਖ ਰੱਖਿਆ ਗਿਆ ਹੈ। ਚਾਈਨੀਜ਼ ਆਫੀਸ਼ੀਅਲ ਦੇ ਨਾਲ ਜੋ ਗੱਲਬਾਤ ਹੋਈ ਹੈ ਇਸ ਬਾਰੇ ਵੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਕੀ ਹੈ ਪੂਰੀ ਜਾਣਕਾਰੀ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ। That included a July 2017 WhatsApp message sent by Hunter Biden to Henry Zhao, a Chinese Communist Party official, which stated in its entirety, and I quote, "I am sitting here with my father, and we would like to understand why the commitment made has not been fulfilled. Tell the director that I would like to resolve this now before it gets out of hand, and now means tonight. And Z, if I get a call or text from anyone involved in this other than you, Zhang, or the chairman, I will make certain that between the man sitting next to me and every person he knows, and my ability to forever hold a grudge, that you will regret not following my direction. I am sitting here waiting for the call with my father," unquote. So just a couple of questions about this. First, does this not undermine the president's claim during the 2020 campaign and the reaffirmations of that claim by his two press secretaries since then, that he never once discussed his son's overseas business dealings with him? No, and I'm not going to comment further on this. We're good. I'm not. James, let me save you some. Let me save you some breath. If you're going to ask about this, I am not addressing. I know you do more than I'd like you to have. I am not going to address this issue from this podium. I'm just not going to do it. ਅਮਰੀਕਾ ਮੈਕਸੀਕੋ ਬਾਰਡਰ ਦੇ ਬਾਰੇ ਜਾਣਕਾਰੀ ਸਾਹਮਣੇ ਆਈ, ਜਿੱਥੇ ਦੱਸਿਆ ਗਿਆ ਕਿ ਮੌਜੂਦਾ ਸਮੇਂ ਬਾਰਡਰ ਦੇ ਉੱਪਰ ਕੀ ਹਾਲਾਤ ਨੇ। ਦੱਸਦੀ ਹੈ ਕਿ ਪਹਿਲਾਂ ਦੇ ਮੁਕਾਬਲੇ ਘੱਟ ਲੋਕ ਬਾਰਡਰ ਪਾਰ ਕਰ ਰਹੇ ਹਨ। ਕੈਨੇਡਾ ਅਮਰੀਕਾ ਬਾਰਡਰ ਦੇ ਬਾਰੇ ਤਾਜ਼ਾ ਅਪਡੇਟ ਸਾਹਮਣੇ ਆਈ ਹੈ, ਜਿੱਥੇ ਦੱਸਿਆ ਗਿਆ ਕਿ ਇੱਕ ਮਹੀਨੇ ਦੇ ਵਿੱਚ ਬਾਰਡਰ ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਰਹੇ। ਬਾਰਡਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਟਾਈਟਲ 42 ਖਤਮ ਹੋਣ ਤੋਂ ਬਾਅਦ ਹੁਣ ਘੱਟ ਗਿਣਤੀ ਦੇ ਵਿੱਚ ਲੋਕ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ।
ਪਹਿਲਾਂ ਦੇ ਮੁਕਾਬਲੇ ਇਸ ਵਿੱਚ 61% ਦੀ ਗਿਰਾਵਟ ਦਰਜ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਬਾਈਡਨ ਪ੍ਰਸ਼ਾਸਨ ਵੱਲੋਂ ਹੁਣ ਬਾਰਡਰ ਦੇ ਉੱਪਰ ਸਖਤੀ ਕੀਤੀ ਗਈ ਹੈ। ਉਨ੍ਹਾਂ ਵੱਲੋਂ ਟਾਈਟਲ 42 ਨੂੰ ਖਤਮ ਹੋਣ ਤੋਂ ਪਹਿਲਾਂ ਹੀ ਟਾਈਟਲ 8 ਲਾਗੂ ਕਰ ਦਿੱਤਾ ਗਿਆ, ਜਿੱਥੇ ਬਾਰਡਰ ਪਾਰ ਕਰਕੇ ਆਉਣ ਵਾਲਿਆਂ ਦੇ ਲਈ ਇੱਕ ਐਪ ਵੀ ਲਿਆਂਦੀ ਗਈ, ਜਿਸ ਰਾਹੀਂ ਪਹਿਲਾਂ ਅਪਾਇੰਟਮੈਂਟ ਲੈਣੀ ਜ਼ਰੂਰੀ ਹੁੰਦੀ ਹੈ। ਪਰ ਐਪ ਦੇ ਵਿੱਚ ਜਦੋਂ ਦਿੱਕਤ ਦੇ ਬਾਰੇ ਪਤਾ ਚੱਲਿਆ ਤੇ ਬਾਈਡਨ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਕਿ ਐਪ ਨੂੰ ਬੰਦ ਕੀਤਾ ਜਾਵੇਗਾ। ਇਸ ਤੋਂ ਇਲਾਵਾ ਟ੍ਰਾਂਜ਼ਿਟ ਬੈਨ ਵੀ ਲਾਗੂ ਕੀਤਾ ਗਿਆ, ਜਿਸ ਦਾ ਮਤਲਬ ਹੈ ਕਿ ਜਿਹੜੇ ਦੂਸਰੇ ਦੇਸ਼ ਦੇ ਰਾਹੀਂ ਅਮਰੀਕਾ ਵਿੱਚ ਦਾਖਲ ਹੋਣਗੇ ਉਹਨਾਂ ਨੂੰ ਪਹਿਲਾਂ ਉੱਥੇ ਅਸਾਈਲਮ ਲੈਣੀ ਪਏਗੀ। ਇਸ ਤੋਂ ਇਲਾਵਾ ਪਰਿਵਾਰਾਂ ਦੇ ਉੱਪਰ ਸਖਤੀ ਲਾਗੂ ਨਹੀਂ ਹੁੰਦੀ, ਇਹ ਵੀ ਰਿਪੋਰਟਸ ਤੋਂ ਜਾਣਕਾਰੀ ਮਿਲੀ, ਜਿੱਥੇ ਦੱਸਿਆ ਗਿਆ ਕਿ ਜੇਕਰ ਤੁਸੀਂ ਪਰਿਵਾਰ ਸਮੇਤ ਅਮਰੀਕਾ ਵਿੱਚ ਅਸਾਈਲਮ ਮੰਗਦੇ ਹੋ ਤਾਂ ਤੁਹਾਡੇ ਉੱਪਰ ਸਖਤੀ ਨਹੀਂ ਲੱਗੇਗੀ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। 3 ਸੂਬਿਆਂ ਤੋਂ ਆਈ ਇਮੀਗ੍ਰੇਸ਼ਨ ਦੀ ਖਬਰ ਜਾਣੋ ਕਿੰਨੇ ਸੱਦੇ ਹੋਏ ਜਾਰੀ। ਇਮੀਗ੍ਰੇਸ਼ਨ ਬਾਰੇ ਆਈ ਵੱਡੀ ਅਪਡੇਟ, ਪ੍ਰੋਗਰਾਮ ਵਿੱਚ ਕੀਤਾ ਗਿਆ ਵਾਅਦਾ। ਲਾਪਤਾ ਪਣਡੁੱਬੀ ਦਾ ਟਾਈਟੈਨਿਕ ਨੇੜੇ ਮਿਲਿਆ ਮਲਬਾ, 5 ਸਵਾਰੀਆਂ ਦੀ ਹੋਈ ਮੌਤ। ਭਾਰਤੀ ਰੰਗ ਵਿੱਚ ਰੰਗਿਆ ਅਮਰੀਕਾ, ਮੋਦੀ ਦਾ ਸ਼ਾਨਦਾਰ ਸਵਾਗਤ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ।